ਨਹੀਂ ਹੈ। ਕਮਰ ਸ਼ਾਹ ਤਾਂਦਰੇ ਤੋਂ ਆਇਆ ਹੈ ਤੇ ਉਹ ਸੁਨਿਆਰੀ ਤੇ ਕਮਰ ਸ਼ਾਹ ਦਾ ਬਹੁਤ ਜ਼ਿਆਦਾ ਪਿਆਰ ਆ ਤੇ ਸੁਨਿਆਰੀ ਅਮੀਰ ਆਈ ਤੇ ਕਮਰ ਸ਼ਾਹ ਗਰੀਬ ਆ। ਕਮਰ ਸ਼ਾਹ ਨੂੰ ਕਿਤੇ ਕੰਮ ਪਾਇਆ ਗਿਆ ਦੋ ਤਰਾਏ ਤੇ ਉਸ ਹੁੰਦੇ ਉਹਦੇ ਲੱਗ ਜਾਣ ਤੇ ਉਸ ਆਖਿਆ ਜੀ ਕਾਸਦ ਨੂੰ ਦੂਜਾ ਸੁਨਿਆਰੀ ਨੂੰ ਆ ਕੇ ਘਰੇ ਮਿਲੇ ਮੈਂ ਕਿਤੇ ਕੰਮ ਜਾਣਾ। ਕਾਸਦ ਕਿਹਾ ਤੂੰ ਸੁਨਿਆਰੀ ਆਖਿਆ ਮੈਂ ਨਹੀਂ ਆਉਣਾ ਆਸ਼ਕ ਲੋਕ ਜਵਾਨੇ ਉਹਦੇ ਨੂੰ ਸਕੇ ਘਰੇ ਮੁੜ ਜਾ। ਉਹ ਮੁੜ ਗਿਆ ਸੁਨਿਆਰੀ ਅੱਗੋਂ ਆਖਿਆ ਵੀ ਉਹਨੂੰ ਆਖੀ ਮੈਂ ਤੇਰੇ ਨਾਲ ਤੁਰਾ ਮੇਰੀ ਗੱਠਦੀ ਹੈ ਤੇ ਉੱਥੋਂ ਗੱਠਦੀ ਤੇ ਮੁੜ ਦੌੜਾ। ਕਮਰ ਸ਼ਾਹ ਲਿਖਿਆ ਬਈ ਮੇਰੇ ਨਾਲ ਤੁਰੇ ਤੇਰੀ ਗੱਠਦੀ ਏ ਮੈਂ ਸਿਰ ਤੇ ਯਾਰ ਨੀ ਬੈਸਾ ਭਾਵੇਂ ਕਿਤਨੀ ਸਿੱਖ ਤੇਰੀ ਮਜਬੂਰ ਕੀਤਾ ਉਕਾ ਨਾ ਤੇਰਾ ਨਾ ਲੈਸਾ ਤੇ ਭਾਵੇਂ ਕਿਤਨੀ ਯਾਦ ਸਤਾਈ ਰੱਖੀ ਜੱਟ ਰੋ ਕੇ ਚੁੱਪ ਕਰ ਲਈ ਸਾ ਤੈਨੂੰ ਕਮਰ ਕਮਰ ਦੀ ਨਾ ਲਬਸੀ ਅੱਜ ਦੁਨੀਆ ਤੋਂ ਜੋ ਬਲਦੇਸ਼ਾ ਰਸਤੇ ਚ ਗਏ ਨੇ ਕਮਰ ਸ਼ਾਹ ਦਾ ਅਸਕੀ ਡੰਡ ਹੋਇਆ ਹੈ ਕਮਰ ਸ਼ਾਹ ਮੇਰੇ ਮਰੀ ਗਿਆ ਇੱਕ ਹੋਰ ਬੰਦਾ ਮਰੀ ਗਿਆ ਦਿਹਾੜੀ ਦੋ ਲਾ ਵਾਰਸ ਪੈ ਰਹੇ ਨੇ ਪਿੰਡ ਵਾਲੇ ਆਖਿਆ ਹੈ ਯਾਰ ਦਫਨਾ ਚੜੀਏ ਵਾਰਸ ਕਹਿੰਦਾ ਕੋਈ ਨੀ ਬਣਦਾ ਟੋਣ ਨਾ ਉੱਥੇ ਦਫਨਾ ਚੜਿਆ ਆਪਣੇ ਕਬਰਸਤਾਨ ਵਿੱਚ ਪਿੱਛੋਂ ਕਮਰ ਸ਼ਾਹ ਦਾ ਪਿਓ ਗਿਆ ਉਸ ਆਖਿਆ ਵੀ ਕਮਰ ਸ਼ਾਹ ਦਾ ਪਤਾ ਕਰਾਂ ਕਮਰ ਸ਼ਾਹ ਦਾ ਪਤਾ ਕੀਤਾ ਹੈ ਤੇ ਕਮਰ ਸ਼ਾਹ ਉਹਨੇ ਆਖਿਆ ਮਰੀ ਗਿਆ ਆ ਦੋਵੇਂ ਕਬਰਾਂ ਨੇ ਅੱਲਾ ਬਿਹਤਰ ਜਾਣੇ ਨੂੰ ਕਮਰ ਸ਼ਾਹ ਕਿਹੜੀ ਹੈ ਉਸ ਆਖਿਆ ਮਾਇਆ ਪੱਟਾ ਅੱਗੂ ਹੋਰ ਨਿਕਲਤੀ ਆ ਪੱਟਾ ਅੱਗੂ ਹੋਰ ਨਿਕਲਤੀ ਇੱਥੇ ਦਫਨ ਹੋਇਆ ਠੀਕ ਹੈ ਤੇ ਵਾਪਸੀ ਆ ਗਿਆ ਹੈ ਅਫਸੋਸ ਕੀਤਾ ਹੈ ਜਿਹੜਾ ਆਪਾਂ ਮੁੜ ਕੋਲ ਸਾਦਾ ਕਰਨੇ ਆ ਉੱਥੇ ਸੁਨਿਆਰੀ ਵੀ ਆਈ ਹੈ ਸੁਨਿਆਰੀ ਆ ਕੇ ਆਖਰੀ ਮੁਲਾਕਾਤ ਆਈ ਕਮਰ ਸ਼ਾਹ ਦੀ ਮੈਂ ਗੱਲ ਸੁਣ ਲੈਣੀ ਆਈ ਹੈ ਹੋ ਸਕਦਾ ਹੈ ਉਹਦੀ ਮੈਂ ਕੋਈ ਚੀਜ਼ ਹੋਵੇ ਤੇ ਮੈਂ ਲਈ ਜਾਵਾਂ ਉਹਦੀ ਬੈਠਕ ਚ ਕਹੀਏ ਅੱਗੋਂ ਕਮਰ ਸ਼ਾਹ ਤਿਆਰ ਦਿਆ ਦੌੜਾ ਤਿਆਰੀ ਤੇ ਲਿਖਿਆ ਹੈ ਸਾਹਮਣੇ ਪਿਆ ਹੈ ਉੱਥੇ ਸੁਨਿਆਰੀ ਆਂਦੀ ਮੈਨੂੰ ਆ ਪੜ੍ਹ ਕੇ ਸੁਣਾ ਲਵਾਂ ਵੀ ਇਹ ਕਮਰ ਸ਼ਾਹ ਦੇ ਹੱਥ ਲਿਖਿਆ ਹੈ ਕੀ ਲਿਖਿਆ ਹੈ ਉੱਥੇ ਥੋੜਾ ਇਹੋ ਲਿਖਿਆ ਵੀ ਮੇਰੇ ਨਾਲ ਤੁਰੇ ਤੇਰੀ ਗੱਡੀ ਏ ਮੈਂ ਸਿਰ ਤੇ ਯਾਰ ਨੀ ਬੈਸਾ ਭਾਵੇਂ ਕਿਤਨਾ ਸਿੱਖ ਤੇਰੀ ਮਜਬੂਰ ਕੀਤਾ ਉਕਾ ਨਾ ਤੇਰਾ ਨਾ ਲੈਸਾ ਤੇ ਭਾਵੇਂ ਕਿਤਨੀ ਯਾਦ ਸਤਾਈ ਰੱਖੀ ਜੱਟ ਰੋ ਕੇ ਚੁੱਪ ਕਰ ਬਈ ਸਾ ਤੈਨੂੰ ਕਬਰ ਕਬਰ ਦੀ ਨਾ ਲਬਸੀ ਅੱਜ ਦੁਨੀਆ ਤੋਂ ਜੋਕ ਲੈਂਦੇ ਸਾ ਸੁਨਿਆਰੀ ਦੀ ਕਾਸ਼ ਕਰ ਤੁਹਾਡਾ ਹੈ ਵੀ ਜਦੋਂ ਸੁਨਿਆਰੀ ਨੂੰ ਹੋਸ਼ ਆਇਆ ਨਾ ਤੇ ਸੁਨਿਆਰੀ ਥੱਲੇ ਕੀ ਲਿਖਦੀ ਹੈ ਬਈ ਅੱਖ ਵੇਖ ਨਜੂਮੀਆਂ ਦੱਸ ਮੈਨੂੰ ਕੋਈ ਵਸਣ ਦਾ ਚਾਰਾ ਬਣ ਸਕਦਾ ਹੈ ਮੇਰੀ ਅੱਖੀ ਵਿੱਚ ਰੁੜਦੀਆਂ ਛੱਲਾਂ ਦਾ ਕੋਈ ਸਾਕਸ਼ ਕਿਰਾਰਾ ਬਣ ਸਕਦਾ ਹੈ ਤੇ ਮੇਰਾ ਲੁੱਟ ਗਿਆ ਮੰਜ਼ਲ ਖੁਸ਼ੀਆਂ ਦਾ ਓਏ ਹਮ ਦਰਦ ਸਿਤਾਰਾ ਬਣ ਸਕਦਾ ਹੈ ਮੇਰੇ ਵੇਖ ਚਲੇਖਾਂ ਸੜਿਆਂ ਨੂੰ ਕੋਈ ਸਜਣ ਦੁਬਾਰਾ ਬਣ ਸਕਦਾ ਹੈ ਬੇਸਾ ਉੱਡਣ ਦੀ ਕੋਸ਼ਿਸ਼ ਬਹੁ ਕੀਤੀ ਪਰਵਾਜ਼ ਤੋਂ ਪਹਿਲੇ ਪਰਦ ਆਏ ਗਏ ਕੁਝ ਸ਼ੌਕਾਂ ਰੁਚੀਆਂ ਮਾਣੀਆਂ ਦੀ ਤਬੀਰ ਤੋਂ ਪਹਿਲੇ ਦਰਦ ਆਏ ਗਏ ਤੇ ਸਾਨੂੰ ਇੱਜ਼ਤ ਤੇ ਸ਼ੋਹਰਤ ਰਾਸ ਨਾ ਆਈ ਉਹ ਦਸਤਾਰ ਤੋਂ ਪਹਿਲੇ ਸਰ ਡਾਏ ਗਏ ਇੰਜੇ ਨਸਰੂ ਪਿਆਰ ਦੇ ਦਖੜਾ ਵਿੱਚ ਦੀਵਾਰ ਤੋਂ ਪਹਿਲੇ ਘਰ ਡਾਏ ਗਏ ਇੱਕ ਹੋਰ ਦੌੜਾ ਮੇਰਾ ਇੱਕ ਆਸਮ ਮੇਰਾ ਦੋਸਤ ਹੋਇਆ ਕੌਮ ਦਾ ਸ਼ੇਖ ਉਸ ਆਖਿਆ ਨਾਸਰ ਸਾਹਿਬ ਅਗਰ ਤੁਹਾਡਾ ਤੁਸੀਂ ਮੇਰਾ ਬਣਾਉਣਾ ਤੇ ਮੇਰੀ ਕੌਮ ਵੀ ਆਵੇ ਮੇਰਾ ਨਾਮ ਹੀ ਆਵੇ ਤੇਰਾ ਨਾਮ ਹੀ ਆਵੇ ਤੇਰੀ ਨਾ ਤੇਰਾ ਨਾਸਰ ਨਹੀਂ ਤੇਰੀ ਨਾ ਵਰਦੂ ਆਵੇ ਮੈਂ ਕਹਿੰਦੀ ਠੀਕ ਹੈ ਤਾਂ ਪਤਾ ਲੱਗਣਾ ਕਿ ਤੁਹਾਡਾ ਮੇਰੇ ਹੀ ਹੈ ਉਸ ਆਖਿਆ ਵਾਲੀਬਾਲ ਦੇ ਤਰਫ ਤੁਹਾਡਾ ਦੌੜਾ ਮੇਰਾ ਤਿਆਰ ਕਰਨ ਵਾਲਾ ਅਸੀਂ ਨਾ ਦੌੜਾ ਆਖਿਆ ਮੈਂ ਬਈ ਵਾਲੀਬਾਲ ਦੀ ਦੁਨੀਆ ਵਿੱਚ ਹੁੰਦਾ ਰੂਜ ਤੇ ਆਪਣਾ ਮੁਕੱਦਰ ਲੈ ਕੇ ਦੀਦ ਬਮਾਤ ਤਾਂ ਸਹੀ ਪੂਰੇ ਗਰਾਊਂਡ ਦੇ ਵਿੱਚ ਹਰ ਬਸ਼ਰ ਦਾ ਜਜ਼ਬਾ ਵੇਖੇ ਤੇਲ ਦੀ ਇਸ ਕੰਮ ਵਿੱਚ ਫਿਤਰਤ ਰਾੜਾ ਪਿੜ ਦੇ ਵਿੱਚ ਸਿਰ ਦੇ ਕੇ ਕਦੀ ਸੁਣੇ ਵਰ ਪੁੱਠ ਲੀ ਸਕਦਾ ਹੈ ਮਾਰੇ ਬਾਲ ਦੀ ਆਸਮ ਸ਼ੇਖ ਹੈ।